बिल्डिंग सर्विसेज। एक बिल्डिंग नूं सही तरीके दे नाल परफॉर्म करन दे लई कुछ सर्विसेज असी उहदे विच इनकॉर्पोरेट करदे हां। जो भी उस बिल्डिंग नूं बनाउण दा मकसद हैगा, जो भी उहदे यूजर ने, ਉਹ ਇਕੱਲਾ ਬਿਲਡਿੰਗ ਦੇ ਵਿੱਚ ਨਹੀਂ ਰਹਿੰਦੇ, ਉਸ ਦੇ ਵਿੱਚ ਕੁਝ ਸਰਵਿਸਿਜ਼ ਆਪਾਂ ਦਿੰਦੇ ਹਾਂ ਜਿਹਨੂੰ ਉਹ ਯੂਜ਼ ਕਰਦੇ ਨੇ, ਤਾਂ ਕਿ ਜੋ ਵੀ ਉਹਨਾਂ ਦਾ ਮਕਸਦ ਹੈ ਓਵਰਆਲ ਉਹ ਬਿਲਡਿੰਗ ਦੇ ਵਿੱਚ ਆਉਣ ਦਾ ਜਾਂ ਬਿਲਡਿੰਗ ਵਿੱਚ ਰਹਿਣ ਦਾ, ਉਹ ਅਚੀਵ ਕੀਤਾ ਜਾ ਸਕੇ। ਠੀਕ ਹੈ, ਜਿਵੇਂ ਕਿ ਵਾਟਰ ਸਪਲਾਈ ਹੈਗੀ ਹੈ, ਸੀਵਰੇਜ ਹੈਗੀ ਹੈ, ਇਲੈਕਟ੍ਰੀਕਲ ਫਿਟਿੰਗਸ ਹੈਗੀਆਂ, ਲਾਈਟਿੰਗ ਹੈਗੀ ਹੈ, ਏਅਰ ਕੰਡੀਸ਼ਨਿੰਗ ਹੈਗੀ ਹੈ। ਠੀਕ ਹੈ, ਸੋ ਇਹੋ ਜਿਹੇ ਕੁਛ ਸਰਵਿਸਿਜ਼ ਨੇ ਜਿਹੜੀ ਕਿ ਆਪਾਂ ਇਨ ਉਹਦੇ ਵਿੱਚ ਬਿਲਡਿੰਗਸ ਦੇ ਵਿੱਚ ਦਿੰਦੇ ਹਾਂ, ਤਾਂ ਕਿ ਬਿਲਡਿੰਗ ਦਾ ਜੋ ਵੀ ਮੇਨ ਮਕਸਦ ਹੈ ਉਹ ਅਚੀਵ ਕੀਤਾ ਜਾ ਸਕੇ ਅਤੇ ਬਿਲਡਿੰਗ ਰਹਿਣ ਯੋਗ ਯੂਜ਼ੇਬਲ ਹੋ ਸਕੇ। ਸੋ ਅੱਜ ਆਪਾਂ ਡਿਸਕਸ ਕਰਾਂਗੇ ਵਾਟਰ ਸਪਲਾਈ ਬਾਰੇ, ਇਹਦੀ ਕੀ ਜ਼ਰੂਰਤ ਹੈ ਅਤੇ ਕਿੱਥੋਂ ਸਾਨੂੰ ਸੋਰਸਿਸ ਔਫ ਵਾਟਰ ਅਵੇਲੇਬਲ ਹੁੰਦੇ ਨੇ ਜਿੱਥੋਂ ਅਸੀਂ ਪਾਣੀ ਲੈ ਸਕਦੇ ਹਾਂ ਅਤੇ ਬਿਲਡਿੰਗ ਦੇ ਵਿੱਚ ਆਪਾਂ ਦੇ ਸਕਦੇ ਹਾਂ। ਸੋ ਵੀ ਆਲ ਨੋ ਵਟ ਇਜ਼ ਇੰਪੋਰਟੈਂਸ ਆਫ ਵਾਟਰ। ਪਾਣੀ ਇੱਕ ਇਹੋ ਜਿਹਾ ਐਲੀਮੈਂਟ ਹੈ ਜਿਹੜਾ ਕਿ ਲਾਈਫ ਨੂੰ ਸਪੋਰਟ ਕਰਦਾ ਹੈ, ਇਸ ਤੋਂ ਬਿਨਾਂ ਲਾਈਫ ਇਜ਼ ਨੋਟ ਸਸਟੇਨੇਬਲ। ਜਿਵੇਂ ਸਾਨੂੰ ਹਵਾ ਦੀ ਜ਼ਰੂਰਤ ਹੈ, ਉਸੇ ਤਰ੍ਹਾਂ ਸਾਨੂੰ ਪਾਣੀ ਦੀ ਜ਼ਰੂਰਤ ਹੈ, ਹਿਊਮਨ ਬੀਂਗਸ ਨੂੰ ਜ਼ਰੂਰਤ ਹੈ, ਇਸ ਤੋਂ ਇਲਾਵਾ ਹੋਰ ਵੀ ਜਿੰਨੀ ਵੀ ਲਾਈਫ ਐਗਜ਼ਿਸਟ ਕਰਦੀ ਹੈ ਉਹਨਾਂ ਸਾਰਿਆਂ ਨੂੰ ਪਾਣੀ ਦੀ ਜ਼ਰੂਰਤ ਹੈਗੀ ਹੈ। ਜਿਹੜੀ ਹਿਊਮਨ ਬੋਡੀ ਹੈ ਉਹ 'ਚ 2/3 ਜਿਹੜੀ ਕੰਪੋਜੀਸ਼ਨ ਹੈ ਉਹ ਪਾਣੀ ਦਾ ਹੈ। ਸਾਡੇ ਡਿਫਰੈਂਟ ਔਰਗਨਸ ਨੂੰ ਅਲੱਗ ਅਲੱਗ ਟਾਈਮ 'ਤੇ ਅਲੱਗ ਅਲੱਗ ਕੁਆਂਟਿਟੀ ਆਫ ਵਾਟਰ ਚਾਹੀਦੀ ਹੈ। ਠੀਕ ਹੈ, ਸੋ ਇਸ ਕਰਕੇ ਵਾਟਰ ਸਪਲਾਈ ਸਾਡੀ ਬਿਲਡਿੰਗ ਦੇ ਵਿੱਚ ਜਿੱਥੇ ਆਪਾਂ ਰਹਿਣਾ ਹੈ ਉਹ ਜ਼ਰੂਰੀ ਹੋ ਜਾਂਦੀ ਹੈ। ਜੇ ਆਪਾਂ ਸੈਕਟਰਸ ਦੀ ਗੱਲ ਕਰੀਏ ਕਿ ਪਾਣੀ ਕਿੱਥੇ ਕਿੱਥੇ ਯੂਜ਼ ਹੁੰਦਾ ਹੈ, ਤਾਂ ਸਭ ਤੋਂ ਪਹਿਲਾਂ ਆਪਾਂ ਜੇ ਕਰੀਏ ਗੱਲ ਡੋਮੈਸਟਿਕ ਦੀ, ਘਰੇਲੂ, ਠੀਕ ਹੈ, ਉਹਦੇ ਵਿੱਚ ਆਪਾਂ ਪਾਣੀ ਪੀਂਦੇ ਹਾਂ, ਨਹਾਉਂਦੇ ਹਾਂ, ਧੋਂਦੇ ਹਾਂ, ਠੀਕ ਹੈ, ਵਾਸ਼ਿੰਗ ਹੁੰਦੀ ਹੈ, ਸਫਾਈ ਹੁੰਦੀ ਹੈ, ਕਲੀਨਿੰਗ ਹੁੰਦੀ ਹੈ, ਕੁਕਿੰਗ ਹੁੰਦੀ ਹੈ, ਇਹਨਾਂ ਸਾਰਿਆਂ ਵਿੱਚ ਆਪਾਂ ਜਨਰਲੀ ਘਰਾਂ ਦੇ ਵਿੱਚ ਯੂਜ਼ ਕਰਦੇ ਹਾਂ। ਦੈਨ ਐਗਰੀਕਲਚਰ ਵਿੱਚ ਦੇਖਿਆ ਜਾਵੇ ਜਿੰਨੀ ਵੀ ਪਲਾਂਟੇਸ਼ਨ ਗਰੋਥ ਹੋ ਰਹੀ ਹੈਗੀ ਹੈ ਉਹਨੂੰ ਪਾਣੀ ਦੀ ਜ਼ਰੂਰਤ ਹੈਗੀ ਹੈ। ਠੀਕ ਹੈ, ਐਕਸਟੈਂਸਿਵ ਫਾਰਮਿੰਗ ਹੋ ਰਹੀ ਹੈ ਅੱਜ ਦੀ ਡੇਟ ਦੇ ਵਿੱਚ ਕਿਉਂਕਿ ਪਾਪੂਲੇਸ਼ਨ ਵੱਧ ਰਹੀ ਹੈ, ਤੋ ਪ੍ਰੈਸ਼ਰ ਔਨ ਐਗਰੀਕਲਚਰ ਸੈਕਟਰ ਇਜ਼ ਮੋਰ। ਸੋ ਜ਼ਿਆਦਾ ਪਲਾਂਟੇਸ਼ਨ ਜਾਂ ਜ਼ਿਆਦਾ ਕਰੋਪਸ ਉਗਾਉਣ ਦੇ ਚੱਕਰ ਵਿੱਚ ਪਾਣੀ ਹੋਰ ਜ਼ਿਆਦਾ ਜ਼ਰੂਰਤ ਪੈ ਰਹੀ ਹੈ। ਫਿਸ਼ਰੀ ਹੈ, ਪੋਲਟਰੀ ਹੈ, ਇਹੋ ਜਿਹੇ ਫਾਰਮਸ ਹੈਗੇ, ਇਹਨਾਂ ਵਿੱਚ ਵੀ ਪਾਣੀ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ। ਦੈਨ ਇੰਡਸਟਰੀਅਲ ਲੈਵਲ, ਆਪਾਂ ਜੋ ਵੀ ਪ੍ਰੋਡਕਟਸ ਯੂਜ਼ ਕਰ ਰਹੇ ਹਾਂ ਅੱਜ ਦੇ ਡੇਟ ਦੇ ਵਿੱਚ, ਠੀਕ ਹੈ, ਉਹ ਸਾਰਿਆਂ ਦੀ ਪ੍ਰੋਡਕਸ਼ਨ ਦੇ ਦੌਰਾਨ ਪਾਣੀ ਦੀ ਜ਼ਰੂਰਤ ਪੈਂਦੀ ਹੈ। ਠੀਕ ਹੈ, ਕਿਸੇ ਨੂੰ ਥੋੜ੍ਹਾ, ਕਿਸੇ ਨੂੰ ਜ਼ਿਆਦਾ। ਫੋਰ ਇਗਜ਼ਾਮਪਲ, ਕਾਰ ਮੈਨੂਫੈਕਚਰਿੰਗ ਹੈ, ਉਹਦੇ ਵਿੱਚ ਵੀ ਪਾਣੀ ਦੀ ਜ਼ਰੂਰਤ ਹੈ। ਠੀਕ ਹੈ, ਆਪਣਾ ਫਲੋਰਿੰਗ ਹੈ, ਆਪਾਂ ਘਰਾਂ 'ਚ ਲਗਾਉਂਦੇ ਹਾਂ, ਜਿਹੜਾ ਮਾਰਬਲ ਹੈ ਜਾਂ ਟਾਈਲਸ ਹੈਗੀਆਂ, ਇਹਨਾਂ ਦੀ ਪ੍ਰੋਡਕਸ਼ਨ ਦੇ ਵਿੱਚ ਵੀ ਜਾਂ ਕਟਿੰਗ ਦੇ ਵਿੱਚ ਵੀ ਕਿਸੇ ਨਾ ਕਿਸੇ ਲੈਵਲ 'ਤੇ ਜ਼ਰੂਰਤ ਪੈਂਦੀ ਹੈ। ਠੀਕ ਹੈ, ਹਰੇਕ ਚੀਜ਼ ਦੇ ਵਿੱਚ ਕੋਈ ਪ੍ਰੋਡਕਸ਼ਨ ਹੋ ਰਹੀ ਹੈ, ਠੀਕ ਹੈ, ਉਹ ਸਾਰਿਆਂ ਦੇ ਵਿੱਚ ਆਪਾਂ ਸਿੰਪਲ ਇੱਕ ਸੂਈ ਤੋਂ ਲੈ ਕੇ ਮੋਬਾਈਲ ਤੱਕ, ਜੋ ਵੀ ਲੈਪਟੋਪਸ, ਕਿਸੇ ਵੀ ਚੀਜ਼ ਨੂੰ ਯੂਜ਼ ਕਰ ਰਹੇ ਹਾਂ, ਉਹਨਾਂ ਸਾਰਿਆਂ ਦੇ ਵਿੱਚ ਪਾਣੀ ਦੀ ਜ਼ਰੂਰਤ ਪੈਂਦੀ ਹੈ। ਇਹ 'ਚ ਅਲੱਗ ਅਲੱਗ ਤਰ੍ਹਾਂ ਦੀ ਮਸ਼ੀਨਰੀ ਲੱਗੀ ਹੁੰਦੀ ਹੈ ਇੰਡਸਟਰੀ ਦੇ ਵਿੱਚ, ਜਿਹਨੂੰ ਅਗੇਨ ਪਾਣੀ ਦੀ ਜ਼ਰੂਰਤ ਪਏਗੀ। ਠੀਕ ਹੈ, ਕੋਈ ਪਾਣੀ ਦੇ ਬੇਸ ਦੇ ਉੱਤੇ ਚੱਲਦੀਆਂ ਨੇ ਅਤੇ ਕਿਸੇ ਨੂੰ ਇਸ ਆਪਣੀ ਓਪਰੇਸ਼ਨ ਦੌਰਾਨ, ਜੋ ਵੀ ਉਹਦਾ ਓਪਰੇਟਿੰਗ ਆਵਰਸ ਹੈਗੇ, ਉਹਦੇ ਦੌਰਾਨ ਪਾਣੀ ਦੀ ਜ਼ਰੂਰਤ ਪੈਂਦੀ ਹੈ। ਠੀਕ ਹੈ, ਇਸ ਤੋਂ ਇਲਾਵਾ ਚਿਲਰ ਪਲਾਂਟਸ ਨੇ, ਆਪਾਂ ਏਅਰ ਕੰਡੀਸ਼ਨਿੰਗ ਕਰਦੇ ਹਾਂ ਇੰਡਸਟਰੀਜ਼ ਦੀ, ਕੋਲਡ ਸਟੋਰਸ ਨੇ ਸਾਡੇ ਕੋਲ, ਹੋਰ ਇਹੋ ਜਿਹੀਆਂ ਜਗ੍ਹਾ ਨੇ ਜਿੱਥੇ ਆਪਾਂ ਏਅਰ ਕੰਡੀਸ਼ਨਿੰਗ ਕਰਨੀ ਹੁੰਦੀ ਹੈ ਇੰਡਸਟਰੀ ਦੇ ਵਿੱਚ, ਉੱਥੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਪੈਂਦੀ ਹੈ। ਫਾਇਰ ਫਾਈਟਿੰਗ ਦੇ ਵਿੱਚ ਵੀ ਅਗੇਨ ਇੰਡਸਟਰੀਜ਼ ਦੇ ਵਿੱਚ ਫਾਇਰ ਫਾਈਟਿੰਗ ਬੜਾ ਇੰਪੋਰਟੈਂਟ ਰੋਲ ਹੈ, ਉੱਥੇ ਵੀ ਸਾਨੂੰ ਮੇਨ ਆਪਾਂ ਪਾਣੀ ਹੀ ਯੂਜ਼ ਕਰਦੇ ਹਾਂ ਫਾਇਰ ਫਾਈਟਿੰਗ ਵਾਸਤੇ। ਦੈਨ ਪਾਵਰ ਜਨਰੇਸ਼ਨ ਹੈ, ਠੀਕ ਹੈ, ਡੈਮਸ ਦੇ ਵਿੱਚ ਪਾਵਰ ਜਨਰੇਸ਼ਨ ਹੋ ਰਹੀ ਹੈ, ਥਰਮਲ ਪਲਾਂਟਸ ਦੇ ਵਿੱਚ ਹੋ ਰਹੀ ਹੈ ਪਾਵਰ ਜਨਰੇਸ਼ਨ, ਜਿਹੜਾ ਕਿ ਆਪਾਂ ਡੋਮੈਸਟਿਕ ਐਗਰੀਕਲਚਰ ਜਾਂ ਇੰਡਸਟਰੀਜ਼ ਯੂਜ਼ ਕਰ ਰਹੇ ਹਾਂ, ਉਹਦੇ ਲਈ ਅਗੇਨ ਪਾਣੀ ਦੀ ਜ਼ਰੂਰਤ ਹੈ। ਦੈਨ ਕੰਸਟਰਕਸ਼ਨ, ਜਿੰਨੀ ਵੀ ਸਾਡੀ ਸਾਰੀ ਬਿਲਡਿੰਗ ਲਾਈਨ ਹੈ, ਉਹਦੇ ਵਿੱਚ ਆਪਾਂ ਸੀਮੈਂਟ, ਸਿੰਪਲ ਸੀਮੈਂਟ ਪੇਸ ਤੋਂ ਲੈ ਕੇ ਸੀਮੈਂਟ ਮੋਟਾਰ ਬਣਾਉਣਾ ਜਾਂ ਸੀਮੈਂਟ ਕੌਂਕਰੀਟ ਕਰਨੀ ਜਾਂ ਬ੍ਰਿਕਸ ਨੂੰ ਬਣਾਉਣਾ ਜਾਂ ਬ੍ਰਿਕਸ ਦੀ ਕਿਓਰਿੰਗ ਕਰਨੀ, ਇਹਨਾਂ ਸਾਰੇ ਪ੍ਰੋਸੈਸ ਦੌਰਾਨ ਪਾਣੀ ਦੀ
ਜ਼ਰੂਰਤ ਸਾਨੂੰ ਪੈਂਦੀ ਰਹਿੰਦੀ ਹੈ। ਤਾਂ ਪਾਣੀ ਦੀ ਮਹੱਤਤਾ ਇਸ ਸਾਰੇ ਚੀਜ਼ ਤੋਂ ਪਤਾ ਲੱਗਦੀ ਹੈ ਕਿ ਬੜਾ ਇੰਪੋਰਟੈਂਟ ਹੈਗਾ ਜੀਣਾ, ਲਾਈਫ ਲਈ ਤਾਂ ਇੰਪੋਰਟੈਂਟ ਹੈਗਾ ਹੀ ਹੈ, ਬਟ ਹੋਰ ਸਾਰੀਆਂ ਰੋਜ਼ਮਰ੍ਰਾ ਚੀਜ਼ਾਂ ਜਿਹੜੀਆਂ ਅਸੀਂ ਯੂਜ਼ ਕਰ ਰਹੇ ਹਾਂ ਲਗਜ਼ਰੀ ਵਾਸਤੇ ਜਾਂ ਰਹਿਣ ਵਾਸਤੇ, ਉਹਨਾਂ ਸਾਰਿਆਂ ਵਾਸਤੇ ਪਾਣੀ ਦੀ ਜ਼ਰੂਰਤ ਹੈ। ਪਾਣੀ ਜਿਹੜਾ ਅਵੇਲੇਬਲ ਹੈ ਅਰਥ ਦੇ ਉੱਤੇ, ਉਹਦਾ ਵਿੱਚ ਤਕਰੀਬਨ ਜਿਹੜਾ 97% ਹੈਗਾ ਹੈ ਉਹ ਇਨ ਦਾ ਫੋਰਮ ਆਫ ਸੀ ਵਾਟਰ ਹੈ, ਜਿਹੜਾ ਕਿ ਸਾਲਟੀ ਹੈ, ਜਿਹਨੂੰ ਆਪਾਂ ਡਾਇਰੈਕਟਲੀ ਯੂਜ਼ ਨਹੀਂ ਕਰ ਸਕਦੇ, ਪੀਣ ਯੋਗ ਨਹੀਂ ਹੈ, ਪੋਟੇਬਲ ਵਾਟਰ ਨਹੀਂ ਹੈ। ਅਤੇ ਤਕਰੀਬਨ 3% ਜਿਹੜਾ ਬਾਕੀ ਬਚਿਆ ਉਹ ਫਰੈਸ਼ ਵਾਟਰ ਦੇ ਅੰਡਰ ਆਉਂਦਾ ਹੈ ਜਿਹਨੂੰ ਆਪਾਂ ਯੂਜ਼ ਕਰ ਸਕਦੇ ਹਾਂ, ਠੀਕ ਹੈ। ਉਹ 3% ਦੇ ਵਿੱਚੋਂ ਵੀ ਜਿਹੜਾ ਤਕਰੀਬਨ 68.7% ਹੈ, ਠੀਕ ਹੈ, ਤਕਰੀਬਨ 70% ਕਹਿ ਲਓ, ਉਹ ਜਿਹੜਾ ਕਿ ਇਨ ਦਾ ਫੋਰਮਸ ਆਫ ਆਈਸ ਕੈਪਸ ਜਾਂ ਗਲੇਸ਼ੀਅਰਸ ਹੈਗੇ ਆ, ਠੀਕ ਹੈ। ਨੌਰਥ ਪੋਲ, ਸਾਊਥ ਪੋਲ ਆਪਾਂ ਸੁਣਿਆ ਹੋਏਗਾ, ਹਿਮਾਲਿਆ ਉੱਤੇ ਬਰਫ਼ ਪੈ ਰਹੀ ਹੈ, ਇਹਨਾਂ ਸਾਰਿਆਂ ਦੇ ਫੋਰਮ 'ਚ ਜਿਹੜਾ ਪਾਣੀ ਅਵੇਲੇਬਲ ਹੈਗਾ ਹੈ, ਇਟ ਕਮਸ ਅੰਡਰ ਫਰੈਸ਼ ਵਾਟਰ, ਬਟ ਇਹਨੂੰ ਆਪਾਂ ਸਿੱਧਾ ਯੂਜ਼ ਨਹੀਂ ਕਰ ਸਕਦੇ। ਜਿਹੜਾ ਗਰਾਊਂਡ ਵਾਟਰ ਹੈ ਧਰਤੀ ਦੇ ਥੱਲੇ ਹੈਗਾ ਹੈ, ਉਹ ਤਕਰੀਬਨ 30% ਦੇ ਲਾਗੇ ਛਾਗੇ ਅਵੇਲੇਬਲ ਹੈ, ਅਤੇ ਜਿਹੜਾ ਸਰਫੇਸ ਵਾਟਰ ਹੈ ਜਿਹੜਾ ਜ਼ਮੀਨ ਦੇ ਸਤ੍ਹਾ ਦੇ ਉੱਤੇ ਹੈ, ਉਹ ਤਕਰੀਬਨ 0.3% ਹੈ, ਜਾਂ ਅਦਰ ਫੋਰਮਸ ਆਫ ਸੋਰਸ ਵਾਟਰ ਜਿਹੜੇ ਸੋਰਸਿਸ ਹੈਗੇ ਨੇ ਉਹ 0.9% ਹੈਗੇ ਆ, ਠੀਕ ਹੈ। ਸੋ ਕਹਿਣ ਦਾ ਮਤਲਬ ਹੈ ਤਕਰੀਬਨ ਜਿੰਨਾ ਵੀ ਪਾਣੀ ਅਵੇਲੇਬਲ ਹੈ ਉਹ 'ਚ ਸਿਰਫ 3% ਜਿਹੜਾ ਪਾਣੀ ਆ ਫਰੈਸ਼ ਵਾਟਰ ਹੈ ਜਿਹਨੂੰ ਆਪਾਂ ਯੂਜ਼ ਕੀਤਾ ਜਾ ਸਕਦਾ। ਨੋ ਡਾਊਟ ਉਹਦੀ ਇੰਪਿਊਰਿਟੀਜ਼ ਉੱਤੇ ਸਾਨੂੰ ਇਹ ਟ੍ਰੀਟਮੈਂਟ ਕਰਨੀ ਪਏਗੀ, ਬਟ ਉਹ ਫਿਰ ਵੀ ਆਪਾਂ ਈਜ਼ੀਲੀ ਯੂਜ਼ ਕਰ ਸਕਦੇ। ਦੈਨ ਸਾਲਟ ਵਾਟਰ, ਪਾਣੀ ਕਿੱਥੋਂ ਮਿਲਦਾ ਹੈ? ਜੇ ਆਪਾਂ ਦੇਖਿਆ ਜਾਵੇ ਜਾਂ ਤਾਂ ਜ਼ਮੀਨ ਦੇ ਥੱਲੋਂ ਮਿਲੇਗਾ ਜਾਂ ਜ਼ਮੀਨ ਦੇ ਉੱਤੋਂ ਮਿਲੇਗਾ। ਜਿਹੜਾ ਜ਼ਮੀਨ ਦੇ ਥੱਲੇ ਹੈ ਉਹਨੂੰ ਆਪਾਂ ਕਹਿ ਦਿੰਦੇ ਹਾਂ ਸਬ ਸਰਫੇਸ ਵਾਟਰ, ਠੀਕ ਹੈ, ਅਤੇ ਜਿਹੜਾ ਜ਼ਮੀਨ ਦੇ ਉੱਤੇ ਹੈ ਉਹਨੂੰ ਆਪਾਂ ਸਰਫੇਸ ਵਾਟਰ ਕਹਿ ਦਿੰਦੇ ਹਾਂ। ਜ਼ਮੀਨ ਦੇ ਉੱਤੇ ਜਿਹੜੇ ਸੋਰਸਿਸ ਆਫ ਵਾਟਰ ਨੇ ਉਹਨਾਂ ਵਿੱਚ ਆ ਜਾਂਦਾ ਹੈ ਸਭ ਤੋਂ ਪਹਿਲਾਂ ਰਿਵਰਸ, ਸਟ੍ਰੀਮਸ, ਪੌਂਡਸ, ਲੇਕਸ ਐਂਡ ਓਵਰਹੈਡ ਰਿਜ਼ਰਵਾਇਰ। ਰਿਵਰਸ, ਦਰਿਆ, ਠੀਕ ਹੈ, ਇਹ ਕਿੱਥੋਂ ਬਣਦੇ ਨੇ? ਇਹ ਗਲੇਸ਼ੀਅਰਸ ਤੋਂ, ਗਲੇਸ਼ੀਅਰ ਦੀ ਬਰਫ਼ ਪਿਘਲਦੀ ਹੈ ਤਾਂ ਰਿਵਰਸ ਬਣਦੀਆਂ। ਦੈਨ ਸਟ੍ਰੀਮਸ, ਜਦੋਂ ਬਾਰਿਸ਼ ਦਾ ਪਾਣੀ ਪੈਂਦਾ ਹੈ ਤਾਂ ਉਹ ਬਾਰਿਸ਼ ਦਾ ਪਾਣੀ ਇਕੱਠਾ ਹੋ ਕੇ ਇੱਕ ਪਾਸੇ ਨੂੰ ਚੱਲਣ ਲੱਗ ਪੈਂਦਾ ਢਲਾਨ ਦੇ ਹਿਸਾਬ ਨਾਲ, ਅਤੇ ਉਹ ਝਰਨਾ ਬਣ ਜਾਂਦਾ, ਉਹਨੂੰ ਆਪਾਂ ਸਟ੍ਰੀਮ ਕਹਿੰਦੇ ਹਾਂ, ਠੀਕ ਹੈ। ਰਿਵਰਸ ਪਹਾੜਾਂ ਤੋਂ ਨਿਕਲ ਕੇ ਕਿਸੇ ਥੋੜ੍ਹਾ ਮੈਦਾਨੀ ਏਰੀਏ ਵਿੱਚ ਜਾਂ ਜਿਹੜੇ ਖੁੱਲ੍ਹੇ ਏਰੀਏ ਵਿੱਚ ਜਦੋਂ ਪਹੁੰਚਦੀ ਹੈ ਤਾਂ ਉਹ ਰਿਵਰ ਦੇ ਨਾਲ ਸਾਈਡ 'ਤੇ, ਜੇ ਉਹਨੂੰ ਇੱਕ ਬਹੁਤ ਕੈਚਮੈਂਟ ਏਰੀਆ ਟਾਈਪ ਜਿਹਾ ਮਿਲ ਜਾਵੇ ਜਿੱਥੇ ਉਹ ਪਾਣੀ ਖੜ੍ਹਾ ਹੋ ਜਾਂਦਾ ਉਸ ਰਿਵਰ ਦੇ ਵਿੱਚੋਂ ਦੀ ਨਿਕਲ ਕੇ, ਰਿਵਰ ਆਪਣੇ ਆਪ ਚੱਲਦੀ ਹੈ ਬਟ ਉਹਦੇ ਵਿੱਚੋਂ ਦੀ ਕੁਝ ਪਾਰਟ ਨਿਕਲ ਜਾਂਦਾ ਹੈ ਅਤੇ ਉਹ ਬਣ ਜਾਂਦੀ ਹੈ ਲੇਕ, ਠੀਕ ਹੈ, ਝੀਲ। ਜਿਹੜਾ ਬਾਰਿਸ਼ ਦਾ ਪਾਣੀ ਹੈ ਉਹ ਇੱਕ ਜਗ੍ਹਾ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਅਤੇ ਉਹ ਬਣ ਜਾਂਦੇ ਪੌਂਡਸ, ਇਹਨੂੰ ਪੰਜਾਬੀ 'ਚ ਵਿੱਚ ਆਪਾਂ ਛੱਪੜ ਕਹਿ ਦਿੰਦੇ ਹਾਂ। ਅਤੇ ਇੱਕ ਹੈਗਾ ਓਵਰਹੈਡ ਰਿਜ਼ਰਵਾਇਰ, ਇਹਦੇ ਵਿੱਚ ਆਪਾਂ ਪਾਣੀ ਨੂੰ ਖੁਦ ਇਕੱਠਾ ਕਰਕੇ ਇੱਕ ਲੈਵਲ ਦੇ ਉੱਪਰ ਲੈ ਜਾਂਦੇ ਹਾਂ, ਠੀਕ ਹੈ। ਇਹ ਸਾਨੂੰ, ਇਹ ਵੀ ਸਰਫੇਸ ਸੋਰਸ ਆਫ ਵਾਟਰ ਹੈ ਓਬਵੀਅਸਲੀ, ਕਿਉਂਕਿ ਇਹ ਜ਼ਮੀਨ ਤੋਂ ਬਾਹਰ ਹੈ ਸਾਡੇ ਲਈ, ਠੀਕ ਹੈ। ਹਾਂ, ਇਹ ਜ਼ਿਆਦਾਤਰ ਮੈਨ ਮੇਡ ਹੁੰਦਾ ਹੈ। ਨੈਕਸਟ ਆਪਾਂ ਗੱਲ ਕਰੀਏ ਰਿਵਰ ਦੇ ਬਾਰੇ, ਇਹਨੂੰ ਆਪਾਂ ਐਜ਼ ਅ ਸੋਰਸ ਆਫ ਵਾਟਰ ਯੂਜ਼ ਕਰਨਾ ਹੈ। ਰਿਵਰਸ ਆਰ ਰਿਜ਼ਲਟ ਆਫ ਮੈਲਟਿੰਗ ਗਲੇਸ਼ੀਅਰਸ ਵਿੱਚ ਮੇ ਬੀ ਪੈਰਨਲ ਐਂਡ ਸੀਜ਼ਨਲ, ਠੀਕ ਹੈ। ਇਹ ਪੈਰਨਲ ਹੋ ਸਕਦੀ ਹੈ, ਮਤਲਬ ਸਾਰਾ ਸਾਲ ਚੱਲਣ ਵਾਲੀ ਹੋ ਸਕਦੀ ਰਿਵਰ, ਜਾਂ ਸੀਜ਼ਨਲ ਹੋ ਸਕਦੀ ਹੈ ਕਿ ਬਾਰਿਸ਼ ਵਾਲੇ ਸੀਜ਼ਨ ਚੱਲ ਪਵੇ ਜਾਂ ਸਰਦੀਆਂ ਦੇ ਸੀਜ਼ਨ 'ਚ ਮੇਨ ਚੱਲਦੀ ਹੋਵੇ, ਠੀਕ ਹੈ। ਸੋ ਇਹ ਇਹਦਾ ਕਰੈਕਟਰਿਸਟਿਕਸ ਹੈਗੇ ਆ। ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ ਰਿਵਰ ਨੂੰ ਐਜ਼ ਅ ਸੋਰਸ ਆਫ ਵਾਟਰ ਜੇ ਪੈਰਨਲ ਹੋਵੇ, ਠੀਕ ਹੈ। ਅਤੇ ਕੁਆਲਿਟੀ ਆਫ ਵਾਟਰ ਸਾਨੂੰ ਦੇਖਣੀ ਪਏਗੀ ਕਿ ਗਲੇਸ਼ੀਅਰ ਤੋਂ ਕਿੰਨੀ ਦੂਰ ਹੈ। ਜਿਹੜਾ ਵਾਟਰ ਆਫ ਰਿਵਰ ਹੈ ਜਿਹੜਾ ਹਿੱਲੀ ਏਰੀਏ ਵਿੱਚ ਅਵੇਲੇਬਲ ਹੈ ਉਹ ਜ਼ਿਆਦਾ ਸਾਫ਼ ਹੈ, ਉਹਨੂੰ ਆਪਾਂ ਉੱਥੇ ਜ਼ਿਆਦਾ ਈਜ਼ੀਲੀ ਯੂਟੀਲਾਈਜ਼ ਕਰ ਸਕਦੇ ਹਾਂ। ਚਾਂਸਿਸ ਆਫ ਇੰਪਿਊਰਿਟੀਜ਼ ਉਹਦੇ ਵਿੱਚੋਂ ਘੱਟ ਨੇ ਬਜਾਏ ਕਿ ਇੱਕ ਪਲੇਨ ਏਰੀਏ ਦੇ ਵਿੱਚ ਉਹਨੂੰ ਆਪਾਂ ਯੂਜ਼ ਕਰੀਏ। ਕੁਆਂਟਿਟੀ ਆਫ ਵਾਟਰ ਸ਼ੁੱਡ ਮੈਚ ਵਿਦ ਦਾ ਰਿਕੁਆਇਰਮੈਂਟ ਆਫ ਲੈਂਡ ਯੂਜ਼, ਠੀਕ ਹੈ। ਇਹ ਨਾ ਹੋਵੇ ਕਿ ਰਿਵਰ ਦਾ ਪਾਣੀ ਜਿਹੜਾ ਫਲੋ ਹੈ ਚੱਲਦਾ ਰਹੀ ਹੈ ਸਾਰਾ ਸਾਲ, ਬਟ ਉਹਦੇ ਵਿੱਚ ਜਿਹੜੀ ਫਲੋ ਹੈ ਉਹ ਘੱਟ ਹੈ ਅਤੇ ਸਾਨੂੰ ਰਿਕੁਆਇਰਮੈਂਟ ਜ਼ਿਆਦਾ, ਤਾਂ ਵੀ ਆਪਾਂ ਸੋਰਸ ਆਫ ਵਾਟਰ ਐਜ਼ ਅ ਰਿਵਰ ਇਹਨੂੰ ਪੂਰਾ ਨਹੀਂ ਯੂਜ਼ ਕਰ ਸਕਦੇ। ਇੰਪਿਊਰਿਟੀਜ਼ ਦੇਖਣੀਆਂ ਪੈਣਗੀਆਂ, ਠੀਕ ਹੈ।
हाँ शुरू च इस लई फाइनैंस की जरूरत पएगी कि आपां किन्नी दूर बैठे हैगे हैं। ठीक है, जिदा जलंधर नूं सोच रहे हैं कि ब्यास तो पानी आपां लै के जलंधर यूज़ करिए, वो जिन्ना दूर है उन्ना ही खर्चा है। नैक्सट है स्ट्रीम, बारिश का पानी इकट्ठा होकर झरना बनता है उन्होंने स्टीम कहा जाता है। इनू आप यूज़ कर सकते हैं, बिल्कुल कर सकते हैं, देखना पड़ेगा कि वो बारिश का पानी इकट्ठा होकर जो झरना बना रहा है इको अगेन क्वांटिटी वो किन्नी है तो क्वालिटी किदा दी है। ठीक है, तो सीजनल तो नहीं है, फॉर एग्जाम्पल जे एक महीना ही बारिश पैनी है किसी एरिए तो आप उन्होंने सोर्स ऑफ वाटर नहीं यूज़ कर सकते क्योंकि सानू अगले 11 महीने का भी सोचना पैना है। जिहड़ी इंप्यूरिटीज़ दी टाइप्स होणगियां वो डिपेंड करेगा कि जिहड़ा कैचमेंट एरिया है दा वो किदां दा है। जे कैचमेंट एरिया साफ सुथरा है तो जिहड़ा स्ट्रीम है ये साफ होएगा तो इहदा ईजीली यूज़ कर सकते हैं आपां, लैस ट्रीटमेंट करनी पएगी। ठीक है, अदरवाइज ज़्यादा करनी पएगी। हाँ छोटे एरिए लिए इहनूं यूज़ करांगे, यूजफुल फॉर अ स्मॉल एरिया। लेक एक में बनती है, वाइल्ड मूवमेंट ऑफ रिवर इट फॉर्म्स इन टू मैंडर्स एंड डिपोजिट्स इट्स डेपोजिशन हुज मटीरियल इज डेंस इन नेचर। द रेपिटेशन ऑफ सेम डेपोजिशनल फॉर्म अनदर बेसिन सेपरेट फ्रॉम द मेन रिवर इट इज़ कॉल्ड एज लेक। मतलब रिवर जिदा चलती है तो वो नाल एक पास पानी जगह मिलती जाती है अगे तो अगे। ठीक है, तो वो पानी वो निकलता जाता, रिवर अपने लैवल से चलती है तो ये पानी साइड से निकलता निकलता वादा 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 एक बहुत व्डा झील बना दिता है, दैट इज़ लेक। ठीक है, ये करैक्टरिस्टिक्स की ने, जो पानी है वॉल्यूम है फ्लक्चुएट करता है एज़ पर सीजन। मतलब रिवर के उत्ते डिपेंड करेगा कि रिवर सीजनल है या पेरिनल है, उस हिसाब से यदा पानी का जो वॉल्यूम है फ्लक्चुएट करेगा। क्वालिटी एंड क्वांटिटी ऑफ वाटर जड़ी है यदी वो डिपेंड अगेन करेगी ऑन द रिवर। सो रिवर साफ सुथरी है, जिन्ना ग्लेशियर के लागे है उन्ना ही इंप्यूरिटीज़ घट हो, उन्नी ही लेक के इंप्यूरिटीज़ घट हो। नैक्सट है पोंड एज अ सोर्स ऑफ वाटर। बारिश का पानी जोड़ा इकट्ठा एक जगह होना शुरू हो जाए जिन्होंने आप छप्पड़ कह दें पिंड दैट बिकम्स अ पोंड। ये करैक्टरिस्टिक्स की है, इट इज़ नॉट अ रिलायबल सोर्स इन टर्म्स ऑफ क्वांटिटी। ठीक है, अगेन वो किन्ने एरिए पानी इकट्ठा हो रहा, बारिश उत्ते किन्नी ज़्यादा हो रही है वो उत्ते डिपेंड करेगा कि इनू आप यूज़ कर सकते हैं कि नहीं कर सकते। स्मॉल एरिए वास्ते तो घट्टो घट यूज़ कर ही सकते हैं क्योंकि इस पानी खड़ा रहता है, स्टैगनेंट वाटर होंगे, इस करके इंप्योरिटीज़ ज़्यादा होंगे। नैक्सट है ओवरहैड रिजर्वायर। ठीक है, ओवरहैड रिजर्वायर मतलब जोड़ा भी सोर्स ऑफ वाटर है एक लैवल के उपर होएगा, जिते भी सानू जरूरत है उतो उपर अवेलेबल होएगा। ठीक है, यानी वाटर टैंक हो सकते हैं या नैचुरल हो सकता है। स्टोरेज कपैसिटी ऑफ OHR मेक्स इट यूजफुल ड्यूरिंग ब्रेकडाउन एंड एमरजेंसी आवर्स। मान लो आप एक रेगुलर यूज़ कर रहे हैं रिवर नू, पौंड नू, या लेक नू, ते ओ सानू किसी तरीके दे नाल साडा पानी फॉर द टाइमिंग बंद हो जाता, तो जे आप रिजर्वायर के कितने पानी रख्या होएगा इनू आप यूज़ कर सकते हैं एमरजेंसी आवर्स। यदि कपैसिटी ऑफ OHR मैचिज विद द रिक्वायरमेंट ऑफ वाटर, क्योंकि आपको पहले ही पता होंगे कि सानू कितनी जरूरत है उस हिसाब से आप OHR बनाने हैं। सो कपैसिटी मैच करती है रिक्वायरमेंट के नाल। ये आप वाटर जो अवेलेबल करा सकते हैं इंटरमीटेंट आरस आरस के वाटर इज पोर्टेबल इन क्वालिटी। वो जनरली आप पानी जोड़ा ग्राउंड वाटर होंगे इनू आप OHR भेजते हैं हाँ तो पोर्टेबल होंगे, इनू डायरैक्टली यूज कर सकते हैं। तकरीबन इंप्योरिटीज बहुत रेयर होंगे, घट होंगे ने, डिपेंड करता एरिए उत्ते। अच्छा ये हो गए सारे सरफेस सोर्सेज ऑफ वाटर, हुण आपां गल करदे हां सब सरफेस ते नीचे पानी जे आपां लैणा होवे जमीन तो कित्थों मिल सकदा है। तो सब तो ईजीली या सब तो ज़्यादा देखा होएगा वैल्स। ठीक है, आपां देखे होणगे कि जिहड़े खूह हुंदे ने उहनां विच्चों आपां पानी लैंदे हां अंडरग्राउंड सोर्स ऑफ वाटर। ठीक है, दैन वैल्स के उत्ते जे आपां मोटर लगा दें इट बिकम्स ट्यूब वैल्स। ठीक है,
ਇਸ ਤੋਂ ਬਾਅਦ ਸਪ੍ਰਿੰਗਸ ਹੁੰਦੇ ਨੇ, ਫੁਹਾਰੇ ਹੁੰਦੇ ਨੇ, ਕੁਛ ਜ਼ਮੀਨ ਤੋਂ ਆਪਣੇ ਆਪ ਨਿਕਲਦੇ ਨੇ, ਠੀਕ ਹੈ, ਅਤੇ ਉਹ ਵੀ ਅੰਡਰਗਰਾਊਂਡ ਵਾਟਰ ਹੁੰਦਾ ਹੈ, ਠੀਕ ਹੈ। ਉਸ ਤੋਂ ਬਾਅਦ ਇਨਫਿਲਟਰੇਸ਼ਨ ਗੈਲਰੀਜ਼ ਹੈਗੀਆਂ ਕਿ ਜ਼ਮੀਨ ਦੇ ਨੀਚੇ ਆਪਾਂ ਜਿਹੜਾ ਪਾਣੀ ਹੈ ਕਿਸੇ ਜ਼ਮੀਨ ਦੇ ਨੀਚੇ ਕੋਈ ਗੁਫਾ ਟਾਈਪ ਜਾਂ ਕੁਛ ਵੀ ਇੱਕ ਓਪਨ ਏਰੀਆ ਥੋੜ੍ਹਾ ਜਿਹਾ ਹੋਏਗਾ ਜਿਹਦੇ ਵਿੱਚ ਉੱਪਰੋਂ ਪਾਣੀ ਰਿਸ ਰਿਸ ਕੇ ਆ ਰਿਹਾ, ਠੀਕ ਹੈ, ਦੈਟ ਇਜ਼ ਇਨਫਿਲਟਰੇਸ਼ਨ ਗੈਲਰੀਜ਼। ਹੁਣ ਆਪਾਂ ਗੱਲ ਕਰੀਏ ਵੈਲਸ ਦੇ ਵਿੱਚ, ਠੀਕ ਹੈ, ਵੈਲ ਜਨਰਲੀ ਮੈਨ ਮੇਡ ਹੁੰਦਾ ਹੈ, ਠੀਕ ਹੈ, ਇਹ ਇਟ ਇਜ਼ ਕੰਸਟਰਕਟਿਡ ਅਪ ਟੂ ਡੈਪਥ ਆਫ ਲੇਅਰ ਵਿਚ ਇਜ਼ ਪਰਵੀਅਸ ਇਨ ਨੇਚਰ, ਠੀਕ ਹੈ, ਉਸ ਲੇਅਰ ਤੱਕ ਆਪਾਂ ਵੈਲ ਨੂੰ ਖੋਦਦੇ ਹਾਂ ਜਿੱਥੇ ਪਾਣੀ ਰਿਸ ਕੇ ਉਸਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਪਰਵੀਅਸ ਲੇਅਰ ਸਾਨੂੰ ਕਹਿੰਦੇ ਨੇ, ਠੀਕ ਹੈ। ਦਿਸ ਇਜ਼ ਗੁੱਡ ਸੋਰਸ ਆਫ ਵਾਟਰ ਬਿਕੋਜ਼ ਦਿਸ ਅਨਟ੍ਰੀਟਿਡ ਵਾਟਰ ਇਜ਼ ਰਿਲੇਟਿਵਲੀ ਸੇਫ ਦੈਨ ਦ ਟ੍ਰੀਟਿਡ ਸਰਫੇਸ ਵਾਟਰ, ਠੀਕ ਹੈ। ਸਰਫੇਸ ਵਾਟਰ ਜਿਹੜਾ ਉੱਪਰ ਹੈ ਉਹ ਓਪਨ ਹੈਗਾ ਇੰਪਿਊਰਿਟੀਜ਼ ਦੇ ਲਈ, ਬਟ ਜਿਹੜਾ ਵੈਲ ਵਾਲਾ ਪਾਣੀ ਹੋਏਗਾ ਉਹ ਜਨਰਲੀ ਜ਼ਮੀਨ 'ਚੋਂ ਅਲੱਗ ਡਿਫਰੈਂਟ ਲੇਅਰਸ ਆਫ ਜਿਹੜੀਆਂ ਹੈਗੀਆਂ ਨੇ ਜ਼ਮੀਨ ਦੀਆਂ ਉਹਦੇ ਵਿੱਚੋਂ ਛਣ ਕੇ ਨੀਚੇ ਅੰਡਰਗਰਾਊਂਡ ਦੇ ਵਿੱਚ ਜਾਂਦਾ ਹੈ। ਜਦੋਂ ਉਹ ਪਾਣੀ ਹੈ ਉਹ ਜ਼ਿਆਦਾ ਸਾਫ਼ ਹੋਏਗਾ ਸਰਫੇਸ ਵਾਟਰ ਨਾਲ, ਠੀਕ ਹੈ। ਆਪਾਂ ਗੱਲ ਕਰ ਲਈਏ ਕਿ ਕਿਹੜੇ ਕਿਹੜੇ ਤਰ੍ਹਾਂ ਦੇ ਵੈਲਸ ਹੁੰਦੇ ਆ, ਇਹਦੇ ਵਿੱਚ ਸ਼ੈਲੋ ਵੈਲਸ ਅਤੇ ਡੀਪ ਵੈਲਸ ਹੁੰਦੇ ਨੇ, ਠੀਕ ਹੈ। ਸ਼ੈਲੋ ਵੈਲਸ ਕਿਹੜੇ ਆ, ਜਿਹੜੇ ਘੱਟ ਡੈਪਥ ਦੇ ਹੋਣਗੇ, ਠੀਕ ਹੈ, ਤਕਰੀਬਨ 7 ਮੀਟਰ ਤੱਕ, ਤਕਰੀਬਨ 20 ਫੁੱਟ ਤੱਕ ਹੋਣਗੇ ਜਿਹੜੇ, ਦੋਜ਼ ਆਰ ਸ਼ੈਲੋ ਵੈਲਸ। ਜੇ ਆਪਾਂ ਉਸ ਤੋਂ ਨੀਚੇ ਜਾਂਦੇ ਹਾਂ ਪਾਣੀ ਸਾਨੂੰ ਉਸ ਤੋਂ ਜ਼ਿਆਦਾ ਨੀਚੇ ਮਿਲਦਾ, ਇਟ ਬਿਕਮਸ ਡੀਪ ਵੈਲਸ, ਠੀਕ ਹੈ। ਜਨਰਲੀ ਡੀਪ ਵੈਲ ਹੀ ਇਸ ਰੇਟ ਦੇ ਵਿੱਚ ਚੱਲਣਗੇ, ਕਿਉਂ, ਕਿਉਂਕਿ ਜਿਹੜਾ ਪਾਣੀ ਅੰਡਰਗਰਾਊਂਡ ਵਾਟਰ ਹੈ ਉਹ ਦਿਨ ਬ ਦਿਨ ਥੱਲੇ ਜਾਂਦਾ ਜਾ ਰਿਹਾ, ਠੀਕ ਹੈ। ਸੋ ਟਿਊਬਵੈਲ ਵੀ ਆਪਾਂ ਡਿਸਕਸ ਕੀਤਾ ਹੈ ਕਿ ਉਸੇ ਵੈਲ ਦੇ ਵਿੱਚੋਂ ਦੀ ਪਾਣੀ ਕੱਢਣ ਦੇ ਲਈ ਆਪਾਂ ਮੋਟਰ ਲਗਾ ਦਈਏ, ਦੈਟ ਬਿਕਮਸ ਟਿਊਬਵੈਲ, ਠੀਕ ਹੈ। ਇਹ ਵੈਲ ਜਿਹੜਾ ਟਿਊਬਵੈਲ ਵਿੱਚ ਹੈ ਬੋਰ ਹੋ ਸਕਦਾ ਹੈ, ਮਤਲਬ ਉਹਦਾ ਡਾਇਆ ਹੋਰ ਛੋਟਾ ਹੋ ਸਕਦਾ ਹੈ, ਠੀਕ ਹੈ। ਤੋ ਜਨਰਲੀ ਜਿਹੜਾ ਜਲੰਧਰ ਦੇ ਵਿੱਚ ਆਪਾਂ ਦੇਖਿਆ ਹੋਏਗਾ ਕਿ ਜਿਹੜੇ ਮਿਊਂਸਪਲ ਕਾਰਪੋਰੇਸ਼ਨ ਪਾਣੀ ਸਾਨੂੰ ਘਰਾਂ ਵਿੱਚ ਦੇ ਰਹੀ ਹੈ, ਦੈਟ ਇਜ਼ ਫਰੋਮ ਟਿਊਬਵੈਲਸ, ਠੀਕ ਹੈ। ਸੋ ਉਹਦਾ ਸੋਰਸ ਆਫ ਵਾਟਰ ਜਿਹੜਾ ਟਿਊਬਵੈਲਸ ਹੈ। ਨੈਕਸਟ ਆ ਗਏ ਸਪ੍ਰਿੰਗਸ, ਇਹਦੇ ਵਿੱਚ ਵੀ ਆਪਾਂ ਗੱਲ ਕਰ ਲਈਏ ਕਿ ਸਪ੍ਰਿੰਗਸ ਕੀ ਹੁੰਦੇ, ਜਿਹੜੇ ਫੁਹਾਰੇ ਹੁੰਦੇ ਨੇ, ਠੀਕ ਹੈ, ਜ਼ਮੀਨ 'ਚੋਂ ਆਪਣੇ ਆਪ ਪਾਣੀ ਨਿਕਲਦਾ ਹੈ। ਸੋ ਇਹ ਜਨਰਲੀ ਤੁਹਾਨੂੰ ਹਿਲਸ ਦੇ ਵਿੱਚ ਮਿਲਣਗੀਆਂ, ਕਿਉਂਕਿ ਉੱਥੇ ਅੰਡਰਗਰਾਊਂਡ ਵਾਟਰ ਜਿਹੜਾ ਹੈ ਉਹ ਵੈਲੀ ਦੇ ਨਾਲ ਇੰਟਰਸੈਕਟ ਕਰਕੇ ਕਿਸੇ ਨਾ ਕਿਸੇ ਤੋਂ ਪਾਣੀ ਨਿਕਲ ਜਾਂਦਾ ਹੈ। ਦੈਨ ਆਪਾਂ ਗੱਲ ਕਰਦੇ ਹਾਂ ਕਿ ਸਰਫੇਸ ਅਤੇ ਅੰਡਰਗਰਾਊਂਡ ਸੋਰਸ ਆਫ ਵਾਟਰ ਜਿਹੜੇ ਹੈਗੇ ਨੇ ਇਹਨਾਂ 'ਚ ਕਿਹੜਾ ਵਧੀਆ, ਕਿਸ ਆਸਪੈਕਟ ਦੇ ਵਿੱਚ ਕਿਹੜਾ ਵਧੀਆ, ਠੀਕ ਹੈ। ਸੋ ਕੁਆਲਿਟੀ ਆਫ ਵਾਟਰ ਦੀ ਗੱਲ ਕਰੀਏ, ਜਿਹੜਾ ਸਰਫੇਸ ਵਾਟਰ ਅਗੇਨ ਆਪਾਂ ਡਿਸਕਸ ਕੀਤਾ ਕਿ ਜੇ ਮੋਰ ਪ੍ਰੋਨ ਟੂ ਇੰਪਿਊਰਿਟੀਜ਼ ਹੈਗੇ ਆ ਕਿਉਂਕਿ ਓਪਨ ਹੈ, ਸੋ ਇਟ ਇਜ਼ ਮੋਰ ਪੋਲਿਊਟਿਡ ਦੈਨ ਅੰਡਰਗਰਾਊਂਡ ਵਾਟਰ। ਦੈਨ ਕੁਆਂਟਿਟੀ ਆਫ ਵਾਟਰ, ਸਰਫੇਸ ਉੱਤੇ ਸਾਨੂੰ ਪਾਣੀ ਬਹੁਤ ਜ਼ਿਆਦਾ ਦਿਖਦਾ ਹੈ, ਇਨ ਦਾ ਫੋਰਮ ਆਫ ਸੇ ਸੀਜ਼ ਵੀ ਹੈਗੇ ਨੇ, ਗਲੇਸ਼ੀਅਰਸ ਵੀ ਹੈਗੇ ਨੇ, ਰਿਵਰਸ ਵੀ ਹੈਗੇ ਨੇ। ਜਿਹੜਾ ਅੰਡਰਗਰਾਊਂਡ ਦੇ ਵਿੱਚ ਹੈ ਕੁਆਂਟਿਟੀ ਉੱਥੇ ਹੀ ਜ਼ਿਆਦਾ ਹੈ ਜਿੱਥੇ ਵਾਟਰ ਟੇਬਲ ਜ਼ਿਆਦਾ ਵਧੀਆ ਹੈ, ਠੀਕ ਹੈ, ਮਤਲਬ ਜਿੱਥੇ ਪਾਣੀ ਤੁਹਾਨੂੰ ਜ਼ਮੀਨ ਤੋਂ ਜ਼ਿਆਦਾ ਲਾਗੇ ਮਿਲ ਰਿਹਾ। ਟ੍ਰੀਟਮੈਂਟ ਜਿਹੜਾ ਸਰਫੇਸ ਵਾਟਰ ਹੈ ਉਹਨੂੰ ਟ੍ਰੀਟਮੈਂਟ ਜ਼ਿਆਦਾਤਰ ਕਰਨੀ ਪੈਂਦੀ ਹੈ ਕਿਉਂਕਿ ਇੱਕ ਤਾਂ ਓਪਨ 'ਚ ਹੀ ਹੈਗਾ ਹੈ, ਬਾਕੀ ਜਿਹੜੀ ਇੰਪਿਊਰਿਟੀਜ਼ ਹੈਗੀਆਂ ਸਸਪੈਂਡਿਡ ਉਹਨੂੰ ਤਾਂ ਕਰਨਾ ਹੀ ਕਰਨਾ ਹੈ। ਅਤੇ ਜਿਹੜਾ ਅੰਡਰਗਰਾਊਂਡ ਸੋਰਸ ਆਫ ਵਾਟਰ ਹੈ ਇਹ ਜਨਰਲੀ ਆਪਾਂ ਡਾਇਰੈਕਟਲੀ ਯੂਜ਼ ਕਰ ਸਕਦੇ ਹਾਂ ਮਾੜਾ ਮੋਟਾ ਕਲੋਰੀਨੇਸ਼ਨ ਕਰਕੇ, ਠੀਕ ਹੈ। ਯੂਜ਼ ਸਮ ਟਾਈਪਸ ਆਰ ਯੂਜ਼ਫੁਲ ਫੋਰ ਲਾਰਜ ਏਰੀਆ, ਠੀਕ ਹੈ। ਜਿਹੜਾ ਸਰਫੇਸ ਹੈ, ਜੇ ਅਗੇਨ ਡਿਪੈਂਡ ਕਰਦਾ ਕੁਆਂਟਿਟੀ ਕਿੰਨੀ ਹੈ ਉਸ ਸਰਫੇਸ ਸੋਰਸ ਆਫ ਵਾਟਰ, ਰੀਵਰ ਜਾਂ ਪੌਂਡ ਦੇ ਵਿੱਚ ਜਾਂ ਲੇਕ ਦੇ ਵਿੱਚ, ਉਸ ਹਿਸਾਬ ਨਾਲ ਇਹਦਾ ਯੂਜ਼ੇਬਲ ਏਰੀਆ ਡਿਸਾਈਡ ਹੋਏਗਾ, ਠੀਕ ਹੈ। ਅੰਡਰਗਰਾਊਂਡ ਦਾ ਵਿੱਚ ਸਾਨੂੰ ਜ਼ਿਆਦਾਤਰ ਪਤਾ ਹੀ ਕਿ ਅੰਡਰਗਰਾਊਂਡ ਜੋ ਵੀ ਵਾਟਰ ਟੇਬਲ ਉਸ ਏਰੀਏ ਦਾ ਹੈਗਾ ਉਹ ਸਾਨੂੰ ਤਕਰੀਬਨ ਉਸ ਏਰੀਏ ਦੇ ਸਾਰੇ ਜਗ੍ਹਾ ਮਿਲ ਜਾਏਗਾ। ਸੋ ਇਹਨੂੰ ਆਪਾਂ ਥੋੜ੍ਹਾ ਏਰੀਆ ਇਹਦਾ ਵਧਾ ਸਕਦੇ ਹਾਂ, ਯੂਜ਼ਫੁਲ ਏਰੀਆ। ਰਿਲਾਇਬਿਲਟੀ ਦੇਖਿਆ ਜਾਵੇ ਤਾਂ ਅੰਡਰਗਰਾਊਂਡ ਵਾਟਰ ਇਜ਼ ਮੋਰ ਰਿਲਾਇਬਲ ਕਿਉਂਕਿ ਸਾਨੂੰ ਵਾਟਰ ਟੇਬਲ ਆਪਾਂ ਰੈਗੂਲਰ ਚੈੱਕ ਕਰਦੇ ਜਾਂਦੇ ਹਾਂ, ਸਾਨੂੰ ਪਤਾ ਲੱਗਦਾ ਵੀ ਇਸ ਲੈਵਲ ਤੱਕ ਪਾਣੀ ਹੈਗਾ ਹੈ, ਅਤੇ ਜਨਰਲੀ 2-4 ਸਾਲ ਤੱਕ ਉਸ ਲੈਵਲ ਦਾ ਪਾਣੀ ਮਿਲਦਾ ਸਾਨੂੰ, ਠੀਕ ਹੈ, ਅਨਲੈਸ ਬਹੁਤ ਜ਼ਿਆਦਾ ਡਰੋਅ ਆਊਟ ਆਫ ਵਾਟਰ ਨਾ ਹੋਵੇ। ਸਰਫੇਸ ਦਾ ਥੋੜ੍ਹਾ ਰਿਲਾਇਬਿਲਟੀ ਘੱਟ ਹੈ, ਇਟ ਜਨਰਲੀ ਸੀਜ਼ਨਲ ਹੋ ਸਕਦੀ ਹੈ,
ਜੇ ਪੈਰੀਨਲ ਰਿਵਰਸ ਵੀ ਹੈਗੀਆਂ ਤਾਂ ਵੀ ਉਹ ਡਿਪੈਂਡ ਕਰਦੀਆਂ ਕਿ ਕਿਹੜੇ ਸੀਜ਼ਨ ਦੇ ਵਿੱਚ ਉਹ 'ਚ ਜ਼ਿਆਦਾ ਫਲੋ ਹੈ, ਕਿਹੜੇ ਸੀਜ਼ਨ 'ਚ ਘੱਟ ਹੈ। ਨੈਕਸਟ ਇਜ਼ ਫਿਜ਼ੀਓਗ੍ਰਾਫਿਕ ਫੈਕਟਰ, ਮਤਲਬ ਪ੍ਰੋਫਾਈਲ ਆਫ ਲੈਂਡ ਜਿਹੜੀ ਹੈ ਜਾਂ ਉਹਦੇ ਆਸ ਪਾਸ ਦਾ ਜਿਹੜਾ ਮਾਹੌਲ ਹੈਗਾ ਹੈ ਉਹਦੀ ਪਰਮੀਏਬਿਲਟੀ ਕਿੰਨੀ ਹੈ ਲੈਂਡ ਦੀ, ਸੋਇਲ ਦੀ, ਠੀਕ ਹੈ, ਇਹਨਾਂ ਸਾਰੇ ਫੈਕਟਰਸ ਦੇ ਉੱਤੇ ਡਿਪੈਂਡ ਕਰਦਾ ਹੈ। ਅਤੇ ਜਿਹੜਾ ਸਰਫੇਸ ਸੋਰਸ ਆਫ ਵਾਟਰ ਹੈ ਇਟ ਇਜ਼ ਲੈੱਸ ਇਫੈਕਟਿਡ ਫਰੋਮ ਫਿਜ਼ੀਓਗ੍ਰਾਫਿਕ ਫੈਕਟਰਸ, ਠੀਕ ਹੈ, ਕਿਉਂਕਿ ਉਹ ਇੱਕ ਸਰਫੇਸ 'ਤੇ ਅਵੇਲੇਬਲ ਹੈਗਾ ਹੈ ਅਤੇ ਨੀਚੇ ਜਿਸ ਤਰ੍ਹਾਂ ਦਾ ਵੀ ਸਿਸਟਮ ਉਹਦਾ ਹੈਗਾ ਹੈ ਸੋਇਲ ਦਾ ਜਾਂ ਲੈਂਡ ਪ੍ਰੋਫਾਈਲ ਦਾ, ਉਹ ਜ਼ਿਆਦਾ ਇਫੈਕਟ ਨਹੀਂ ਕਰਦਾ, ਬਟ ਅੰਡਰਗਰਾਊਂਡ ਦੇ ਵਿੱਚ ਜ਼ਿਆਦਾ ਇਫੈਕਟ ਕਰਦਾ ਹੈ ਜੇ ਆਪਾਂ ਇਹਨੂੰ ਸੋਰਸ ਆਫ ਵਾਟਰ ਯੂਜ਼ ਕੀਤਾ ਜਾਵੇ, ਠੀਕ ਹੈ। ਸੋ ਅੱਜ ਆਪਾਂ ਡਿਸਕਸ ਕੀਤਾ ਕਿ ਪਾਣੀ ਜਿਹੜਾ ਹੈ ਕਿਉਂ ਜ਼ਰੂਰਤ ਹੈਗੀ ਆ ਉਹਦੀ, ਅਤੇ ਕਿਹੜੇ ਕਿਹੜੇ ਸੋਰਸਿਸ ਆਫ ਵਾਟਰ ਅਵੇਲੇਬਲ ਹੈਗੇ ਅਤੇ ਉਹਨੂੰ ਆਪਾਂ ਕਿਵੇਂ ਯੂਟੀਲਾਈਜ਼ ਕਰ ਸਕਦੇ ਹਾਂ, ਠੀਕ ਹੈ। ਆਈ ਹੋਪ ਤੁਹਾਨੂੰ ਸਾਰਿਆਂ ਨੂੰ ਲੈਕਚਰ ਸਮਝ ਆਇਆ ਹੋਏਗਾ। ਸੋ ਥੈਂਕਸ ਫੋਰ ਅਟੈਂਡਿੰਗ ਦ ਲੈਕਚਰ।